ਹਾਂਜੀ ਦੋਸਤ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਭੈਣ ਭਰਾ ਤੰਦਰੁਸਤ ਹੋਣਗੇ। ਹਾਂਜੀ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਰੇਲਵੇ ਜੋ ਕਿ ਆ ਵੈਕੈਂਸੀ ਜਿਹੜੀ ਆ ਰੇਲਵੇ ਦੇ ਵਿੱਚ ਜੀ, 1010 ਪੋਸਟ ਆ, ਉਸਦੇ ਬਾਰੇ ਗੱਲ ਕਰਾਂਗੇ। ਜਿਹਦੀ ਕੀ ਆ ਫੀਸ ਰੱਖੀ ਗਈ ਹੈਗੀ, ਯਾਨੀ ਕਿ ਜੋ ਜਨਰਲ ਕੈਟਾਗਰੀ 100 ਰੁਪਈਆ ਹੈ ਨਾ ਜੀ, ਅਤੇ ਐਸ ਸੀਆਂ ਲਈ ਕੋਈ ਫੀਸ ਨਹੀਂ ਹੈਗੀ। ਅਤੇ ਗੱਲ ਕਰੀਏ ਜੋ ਲਾਸਟ ਤਰੀਕ ਇਹਦੀ 21 ਜੂਨ ਆ, 21 ਜੂਨ ਤੱਕ ਤੁਸੀਂ ਫਾਰਮ ਸਬਮਿਟ ਕਰ ਸਕਦੇ ਹੋਗੇ। ਜੇਕਰ ਤੁਸੀਂ 10ਵੀਂ ਕੀਤੀ ਆ ਜਾਂ 10ਵੀਂ ਦੇ ਨਾਲ ਜੇਕਰ ਤੁਸੀਂ ITI ਕੀਤੀ ਹੋਈ ਹੈ ਜੀ, ਫਿਰ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਦੋਨੇ ਆਪਸ਼ਨ ਨੇ 10ਵੀਂ ਪਲੱਸ ਟੂ ਵਾਲੇ ਵਾਸਤੇ। ਇਹਦੇ ਵਿੱਚ ਜਿਨ੍ਹਾਂ ਨੇ ITI ਕੀਤੀ ਆ, ਕਿਹੜੇ ਟ੍ਰੇਡ ਨੇ, ਉਹਨਾਂ ਵਿੱਚ ਕਾਰਪੈਂਟਰ, ਇਲੈਕਟ੍ਰੀਸ਼ਨ, ਫੀਟਰ, ਮਿਊਨੀਸ਼ੀਅਨ, ਪੇਂਟਰ ਵਗੈਰਾ, ਵੈਲਡਰ ਅਤੇ ਰੇਡੀਓਗ੍ਰਾਫੀ ਅਤੇ ਪੈਥੋਲੋਜੀ ਅਤੇ ਪਾਸਾ, ਇਹ ਅਲੱਗ ਅਲੱਗ ਕੈਟਾਗਰੀਜ਼ ਨੇ, ਯਾਨੀ ਕਿ ਟ੍ਰੇਡਾਂ ਨੇ ਜੀ, ਜਿਨ੍ਹਾਂ ਦੇ ਵਿੱਚ ਕੀ ਇਹ ਫਰੈਸ਼ਰ ਵੀ ਅਪਲਾਈ ਕਰ ਸਕਦੇ ਹਨ ਅਤੇ ITI ਲਈ ਜਿਨ੍ਹਾਂ ਨੇ ਕੀਤੀ ਉਹ ਵੀ ਅਪਲਾਈ ਕਰ ਸਕਦੇ ਹਨ ਜੀ। ਅਤੇ ਹੁਣ ਆਪਾਂ ਦੋਸਤੋ ਦੱਸਦੇ ਹਾਂ ਤੁਸੀਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਕੀ ਆਪਾਂ ਦੇਖਾਂਗੇ ਆ ਡਿਟੇਲ ਤੁਸੀਂ ਚੈੱਕ ਕਰਨ ਲਈ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ। ਤਾਂ ਹੁਣ ਇੱਥੇ ਆਪਾਂ ਔਨਲਾਈਨ ਅਪਲਾਈ ਕਰਾਂਗੇ ਜੋ ਆਪਾਂ ਹੁਣ ਪਹੁੰਚੋਗੇ ਆਪਾਂ ਰੇਲਵੇ ਦੀ ਜਿਹੜੀ ਆਫਿਸ਼ਲ ਵੈਬਸਾਈਟ 'ਤੇ, ਠੀਕ ਹੈ ਜੀ। ਆਫਿਸ਼ਲ ਲਿੰਕ ਤੁਸੀਂ ਚੈੱਕ ਕਰ ਸਕਦੇ ਹੋ। ਇੱਥੋਂ ਜਾਣ ਤੋਂ ਬਾਅਦ ਤੁਸੀਂ ਇੱਥੇ ਜਿਹੜੀ ਅਪਲਾਈ ਲਿੰਕ 'ਤੇ ਕਲਿੱਕ ਕਰਾਂਗੇ। ਅਪਲਾਈ ਲਿੰਕ 'ਤੇ ਕਲਿੱਕ ਕਰਨ ਤੋਂ ਬਾਅਦ ਜੀ ਇੱਥੇ ਆਪਣੇ ਸਾਹਮਣੇ ਇੱਕ ਨਵੀਂ ਇੰਟਰਵਿਊ ਆਊਗਾ, ਇੱਥੇ ਦੇਖੋ ਫਿਲ ਟੂ ਔਨਲਾਈਨ ਅਪਲੀਕੇਸ਼ਨ ਫੋਰਮ। ਉਸ ਤੋਂ ਬਾਅਦ ਅਗਰ ਪ੍ਰੋਸੀਡ ਟੂ ਪੇਮੈਂਟ ਗੈਟਵੇ ਦਿੱਤਾ ਜਾਂ ਪ੍ਰਿੰਟ ਅਕਨੋਲਜਮੈਂਟ, ਤਾਂ ਆਪਾਂ ਆਪਣਾ ਪਹਿਲਾ ਆਪਸ਼ਨ ਕੀ ਹੈਗਾ ਜੀ, ਪ੍ਰਿੰਟ ਫਿਲ ਫੋਰਮ ਦਾ। ਦੇਖੋ ਤੁਹਾਨੂੰ ਜਿਵੇਂ ਸਟਾਰਟਿੰਗ ਜਿਵੇਂ ਕਿਹਾ ਸੀ ਵੀ ਇਹ 'ਚ ITI ਕੀਤੀ ਆ ਉਹ ਇਹ ਸਿਲੈਕਟ ਕਰਨਗੇ, ਜੇਕਰ ਨਹੀਂ ITI ਤਾਂ ਤੁਸੀਂ ਫਰੈਸ਼ ਤਾਂ ਸਿਲੈਕਟ ਕਰੋਗੇ। ਆਹ ਫਰੈਸ਼ ਅਗਰ ਤੁਹਾਡੇ ITI ਹੈ ਨਹੀਂ ਤਾਂ ਆਪਾਂ ਫਰੈਸ਼ ਸਿਲੈਕਟ ਕਰਾਂਗੇ। ਤਾਂ ਇੱਥੇ ਜੀ ਆਪਾਂ ਦੇਖਾਂਗੇ ਜਿਵੇਂ ਫਸਟ ਆਪਸ਼ਨ ਹੈਗੀ ਹੈ ਤੁਹਾਡਾ ਨਾਮ ਕੀ ਹੈਗਾ, ਇਸ ਪੂਰੀ ਜਿਹੜੀ ਸਾਰੀ ਹੀ ਡਿਟੇਲ ਆ ਤੁਸੀਂ ਆਪਣੀ 10ਵੀਂ ਦੇ ਸਰਟੀਫਿਕੇਟ ਦੇ ਆਧਾਰ 'ਤੇ ਹੀ ਭਰਨੀ ਹੈ, 10ਵੀਂ ਸਰਟੀਫਿਕੇਟ ਦੇ। ਆਪਣਾ ਨਾਮ, ਫਾਦਰ ਨੇਮ, ਮਦਰ ਨੇਮ, ਠੀਕ ਹੈ ਜੀ। ਕੋਈ ਇੰਪਲਾਈ ਹੈਗੇ ਹੋ ਜੈਸੀ ਜਾਂ ਨੋ ਲਿਖ ਸਕਦੇ ਹੋਗੇ, ਨਹੀਂ ਨੈਸ਼ਨਲਟੀ ਇੰਡੀਅਨ ਰਹੂਗੀ ਆਪਣੀ। ਉਸ ਤੋਂ ਬਾਅਦ ਕੀ ਆ ਕਮਿਊਨਿਟੀ 'ਚ ਕਿਹੜੇ ਹੋ ਤੁਸੀਂ, ਜਨਰਲ, SC, BC, ST ਲਿਖ ਸਕਦੇ ਹੋ ਜੋ ਵੀ ਹੈਗੇ ਹੋਗੇ। ਉਸ ਤੋਂ ਬਾਅਦ ਡੇਟ ਆਫ ਬਰਥ, ਡੇਟ ਆਫ ਬਰਥ ਤੁਸੀਂ ਇੱਥੇ ਚੈੱਕ ਕਰ ਸਕਦੇ ਹੋਗੇ, ਲਿਖ ਸਕਦੇ ਹੋ ਜੀ। ਉਸ ਤੋਂ ਬਾਅਦ ਕੀ ਹੈ ਤੁਸੀਂ ਫਿਜੀਕਲ ਹੈਂਡੀਕੈਪਟ ਹੈਗੇ ਲਿਖ ਸਕਦੇ ਹੋ, ਨਹੀਂ ਅਦਰਵਾਈਜ਼ ਨੋ ਕਰੋਗੇ। ਆਪਣਾ ਆਧਾਰ ਕਾਰਡ ਵਿੱਚ ਲਿਖੋਗੇ ਜੀ। ਉਸ ਤੋਂ ਬਾਅਦ ਪੈਨ ਕਾਰਡ ਅਤੇ ਤੁਹਾਡੇ ਕੋਈ ਪਹਿਚਾਣ ਚਿੰਨ, ਸਰਟੀਫਿਕੇਟ ਜਾਂ ਕੋਈ ਜਮਾਂਦਰੂ ਕੋਈ ਤਿੰਨ ਵਗੈਰਾ ਮੌਕਾ ਜਾਂ ਫੇਸ 'ਤੇ ਉਹ ਲਿਖ ਸਕਦੇ ਹੈਗੇ ਹੋ। ਉਸ ਤੋਂ ਬਾਅਦ ਇੱਥੇ ਆ ਗਿਆ ਤੁਹਾਡੀ ਫੋਟੋ, ਪਾਸਪੋਰਟ ਫੋਟੋ, ਲੇਟੈਸਟ ਹੋਣੀ ਚਾਹੀਦੀ ਹੈ, ਉਸ ਨੂੰ ਲਾਉਣ ਤੋਂ ਬਾਅਦ ਤੁਸੀਂ ਅਪਲੋਡ ਕਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਕਰੋਗੇ, ਤੁਹਾਡਾ ਜਿਹੜਾ ਫਾਰਮ ਬੇਸਿਕ ਡਿਟੇਲ, ਤੁਹਾਡਾ ਐਡਰੈਸ ਵਗੈਰਾ ਭਰਿਆ ਜਾਣਾ। ਤਾਂ ਇਸ ਤਰ੍ਹਾਂ ਤੁਸੀਂ ਬੜੀ ਹੀ ਆਸਾਨੀ ਦੇ ਨਾਲ ਫਾਰਮ ਇਹ ਫਿਲ ਕਰ ਸਕਦੇ ਹੋ। ਫਿਰ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ, ਨੀਚੇ ਕਮੈਂਟ ਕਰੋ, ਠੀਕ ਹੈ, ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਦੋਸਤੋ ਲਗਭਗ ਸਾਰੀ ਡਿਟੇਲ ਕਲੀਅਰ ਹੀ ਹੋ ਗਈ ਹੋਗੀ। ਤਾਂ ਉਮੀਦ ਕਰਦਾ ਮੇਰੇ ਵਾਲਾ ਜਿਹੜੀ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੈ ਹਿੰਦ।